ठीक है लो बाबा नहीं, जी नहीं माता इधर ना पैसे पढ़ाओ, बाबे पैसे हाथ नहीं लो देंगे, इधर पढ़ाओ उसे। तू कि मैं दस हजार बना रखे है और यार मैंने तो टेंशन जी हुई पई थी यार भी अपने जवाकों का की बनूगा, जेडे पैसे आए थे जीरी देव तो लेने देने ची बागे लेना देना हजे भी खड़े। उही तो गल है, दो किलों की बाही ना की बचना बचाऊंदा है, मैनू भी कदे कदे जवाकों का वाली फिक्र पै जांदा है, किन्ने साल हो गए गरीबी मर जानी अपना खेड़े नहीं छड़दी। और औखे सौखे होके मैं तो दो किले ठेके से लेके भी देख लेती नाल, उन्हों चो भी नहीं कोई बचा, समा पल्यों पै गए पैसे। होर फिर मैं क्या रह नहीं दे यार पंगे लैन नू, इहे आपदे दो किले कर लिया करांगे, होर की है पुछना, समझ ही नहीं आउंदी की करिए। हजे तो शुक्र है कुड़ी नू मेरी भैन लै गई, चल वह पढ़ाई जाती है, नहीं जवाकों ने पढ़ाइया कड़ा कराउणियां सौखियां पईयां ने कोई, अजकल खर्च किन्ने वधे पए ने जवाकों दे। समझ नहीं आउंदी यार कम की करिए भी, छोटी खेती चो तो कुछ बचता है नहीं। ना ना बचता नहीं हैगा, जट दे घरे जन्म देवे रब तां होर पांच सत्त किले तो होण घट्टो घट। मैं तो ऐ कहनी हां किसी प्राइवेट कम ती लग जा, ना दो पैसे नगदी घरे आउणगे। गल तो ठीक है यार, वो अपने राजू नहीं हैगा? हां हां वो लग्या होया गा उत्थे मानसा रोड ते, शैलर है, शैलर च लग्या होया। अच्छा 20-25 दिन हो गए उदे मैनू टक्करिया सीगा, मैनू कहिंदा इत्थे बंदा चाहीदा, मैं उहदी गल आण सुणी जी करती, मैं फिर पुछ लैणा उहनूं। राजू नूं तां पुछ तूं, खबर दो पैसे कोई चंगी दे देणा। पुछूंगा, मिलण दे मैनू राजू नूं। ठीक है होर दस फिर जसे किवें सी? ओ मैं तां ऐ कहिंदी राजू, मैं तां तैनूं घरे वी वाजां मारियां सीगियां, तूं कहिंदी उदे शैलर च बंदा चाहीदा, उहदा की बणिया? उह तां मलीम चाहीदा सी, ਉਹ ਤਾਂ ਮਿਲ ਗਿਆ ਸੀਗਾ। ਅੱਛਾ ਅੱਛਾ ਮਨੀਮ ਚਾਹੀਦਾ ਤੀ, ਮਨੀਮੀ ਵਾਲਾ ਕੰਮ ਤਾਂ ਫਿਰ ਮੈਥੋਂ ਹੋਣਾ ਨਹੀਂ। ਤੂੰ ਲੱਗਣਾ ਸੀ? ਆਹੋ ਯਾਰ ਰਾਜੂ ਮੈਂ ਹੀ ਲੱਗਣਾ ਸੀਗਾ, ਹੁਣ ਤੈਨੂੰ ਕੀ ਦੱਸਾਂ, ਮੈਂ 2 ਕਿੱਲੇ ਜ਼ਮੀਨ ਦੇ ਨੇਗੇ, ਬਚਦਾ ਬਚਾਉਂਦਾ ਹੈ ਨਹੀਂਗਾ ਕੁਛ, ਮੈਂ ਕਹਿੰਦੀ ਜੇ ਪ੍ਰਾਈਵੇਟ ਕੋਈ ਕੰਮ ਕਰ ਲਈਏ ਲੱਗ ਜਾਈਏ ਕਿਤੇ ਕੰਮ 'ਤੇ। ਇਹ ਤਾਂ ਗੱਲ ਤੇਰੀ ਠੀਕ ਹੈ, 2 ਕਿੱਲਿਆਂ 'ਚ ਤਾਂ ਕੀ ਬਚਣਾ ਹੈ, ਕੰਮ ਤਾਂ ਮਿੱਤਰ ਹੈਗਾ ਉੱਥੇ ਇੱਕ ਜੇ ਤੂੰ ਲੱਗਣਾ। ਕਿਹੜਾ? ਗੇਟ ਕੀਪਰ ਦੀ ਨੌਕਰੀ ਮਿਲ ਸਕਦੀ ਹੈ ਬਾਈ ਤੈਨੂੰ, ਗੇਟ 'ਤੇ ਬੈਠਣਾ ਬਸ, ਜਿਹੜਾ ਕੋਈ ਆਵੇ ਉਹਨੂੰ ਪੁੱਛ ਕੇ ਲੰਘਾਉਣਾ। ਅੱਛਾ ਇਹ ਤਾਂ ਕੰਮ ਠੀਕ ਹੈ ਯਾਰ, ਕਿੰਨੀ ਤਨਖਾਹ ਦੇ ਦੇਣਗੇ? 10,000 ਰੁਪਈਆ ਦਵਾ ਦੂੰ ਬਾਈ ਤੈਨੂੰ ਮੈਂ ਸਰਦਾਰ ਨਾਲ ਗੱਲ ਕਰਕੇ, ਫਿਰ ਹੌਲੀ ਹੌਲੀ 6 ਮਹੀਨਿਆਂ ਬਾਅਦ ਸਾਲ ਬਾਅਦ 500 ਵਧਾ ਤਾ, ਐਂ ਵਧਾਈ ਜਾਂਦੇ ਰਹਿੰਦੇ ਨੇ। ਫਿਰ ਕਰੇਗਾ ਇਹ ਕੰਮ ਰਾਜੂ? ਯਾਰ ਮੇਰੀ ਗੱਲ ਕਰ ਲਈ ਫਿਰ ਤੂੰ, ਮਨੀਮੀ ਵਾਲਾ ਕੰਮ ਤਾਂ ਤੈਨੂੰ ਪਤਾ ਮੈਥੋਂ ਹੋਣਾ ਨਹੀਂ, ਮੈਂ ਇੰਨਾ ਪੜ੍ਹਿਆ ਤਾਂ ਹੈ ਨੀਗਾ। ਹਾਂ ਹਾਂ ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਮੈਂ ਤੈਨੂੰ ਤਾਂ ਕਿਹਾ ਸੀ, ਮੈਂ ਕਈ ਵਾਰ ਕੋਈ ਸਕੀਰੀ ਜਾਬ ਦਾ ਕੋਈ ਲਿਹਾਜੀ ਵਿਆਜੀ ਹੁੰਦਾ ਗਾ ਲੱਗਣ ਵਾਸਤੇ। ਹਾਂ ਹਾਂ ਸਮਝ ਗਿਆ ਮੈਂ, ਚੱਲ ਕੋਈ ਨਾ ਤੂੰ ਆਹ ਗੱਲ ਕਰ ਲੈ ਮੇਰੇ ਵਾਲੀ। ਕੋਈ ਨਾ ਕਰ ਲੂੰ ਗੱਲ ਸਰਦਾਰ ਨਾਲ, ਮੈਂ ਗੇਟ ਕੀਪਰ ਦੀ ਤਾਂ ਲੋੜ ਆ ਉਹਨਾਂ ਨੂੰ, ਪਹਿਲਾਂ ਵਾਲਾ ਗੇਟ ਕੀਪਰ ਹਟ ਗਿਆ ਨਾ। ਅੱਛਾ ਚੱਲ ਠੀਕ ਹੈ ਫਿਰ ਤੂੰ ਆਹ ਕੰਮ ਕਰੀ ਬਾਈ। ਚੰਗਾ ਬਾਈ ਹੋਰ ਠੀਕ ਹੈ, ਕੰਮ ਬਣ ਜੇ ਵਧੀਆ ਯਾਰ। ਬਣ ਜੂ ਬਣ ਜੂ। ਰਾਜੂ ਮਿਲ ਗਿਆ ਤੇ ਅੱਜ ਸਵਾਲ। ਅੱਛਾ ਉਹ ਕਹਿੰਦਾ ਵੀ ਉੱਥੇ ਗੇਟ ਕੀਪਰ ਦੀ ਨੌਕਰੀ ਖਾਲੀ ਹੈ, ਕਹਿੰਦਾ ਉਹ ਪਹਿਲਾਂ ਵਾਲਾ ਗੇਟ ਕੀਪਰ ਵੱਗ ਗਿਆ, 10,000 ਰੁਪਈਆ ਤਨਖਾਹ ਦਿੰਦੇ ਸੀ ਕਹਿੰਦਾ ਉਹਨੂੰ। ਫਿਰ ਤਾਂ ਵਧੀਆ, 10,000 ਤਾਂ ਬਹੁਤ ਹੈ, ਨਾਲੇ ਕਹਿੰਦਾ ਸਾਲ ਬਾਅਦ 500 ਰੁਪਈਆ ਵਧਾ ਦਿਆ ਕਰਨਗੇ, ਮੈਂ ਤਾਂ ਉਹਨੂੰ ਕਹਿਤਾ ਫਿਰ ਕਰ ਲਿਆ ਪਤਾ ਮੈਂ। ਚੱਲ ਕਰ ਲੈਣ ਦੇ ਫਿਰ, ਚੱਲ ਇਹਦੇ ਨਾਲ ਆਪਣਾ ਘਰ ਦਾ ਖਰਚ ਪਾਣੀ ਚੱਲੀ ਜਾਊਗਾ, 2 ਕਿੱਲੇ ਸਮਝਿਆ ਕਰਨਗੇ ਜਵਾਕਾਂ ਵਾਸਤੇ, ਠੀਕ ਆ? ਰਾਜੂ ਕਹਿੰਦਾ ਚੱਲ ਕੋਈ ਨਾ ਮੈਂ ਦੱਸਦਾ ਗੱਲ ਕਰਕੇ, ਊਂ ਕਹਿੰਦਾ ਵਧੀਆ ਟਾਈਮ 'ਤੇ ਤੂੰ ਮਿਲ ਗਿਆ, ਹੁਣ ਗੇਟ ਕੀਪਰ ਹਟਿਆ ਹੋਇਆ ਸੀ ਪਹਿਲਾਂ ਵਾਲਾ, ਕੱਲ੍ਹ ਨੂੰ ਮੈਂ ਬਿੜਕ ਰੱਖੂ ਰਾਜੂ, ਜਦੋਂ ਉੱਧਰੋਂ ਮੁੜਦਾ ਆਇਆ ਨਾ ਉਦੋਂ ਪੁੱਛੂ ਉਹਨੂੰ। ਹਾਂ ਹਾਂ ਬਿੜਕ ਰੱਖਿਓ। ਉਹ ਮੱਝਾਂ ਜੇ ਬੰਨ ਦਿੰਦੇ ਅੰਦਰ। ਬੰਨ ਦਿੰਦਾ ਹੋਰ। ਮਿਲ ਗਿਆ ਤੇ ਰਾਜੂ? ਹਾਂ ਮਿਲ ਗਿਆ ਜੀ, ਰਾਜੂ ਨੇ ਗੱਲ ਵੀ ਕਰਾਤੀ ਸਰਦਾਰ ਨਾਲ। ਅੱਛਾ ਹਾਂ ਉਹ ਕਹਿੰਦਾ ਕੱਲ੍ਹ ਤੋਂ ਆ ਜੀ। ਚੱਲ ਵਧੀਆ ਫਿਰ ਤਾਂ। ਹਾਂ ਐਵੇਂ ਤਾਂ ਦਪਿੱਟਦੇ ਫਿਰਦੇ ਸੀਗੇ ਆਰਾਮ ਨਾਲ ਉੱਥੇ ਗੇਟ 'ਤੇ ਬੈਠਣਾ ਕੁਰਸੀ 'ਤੇ। ਉਹੀ ਤਾਂ ਗੱਲ ਹੈ। ਹੋਰ ਲਿਆ ਪਾਣੀ ਦਾ ਗਲਾਸ ਲਿਆ, ਦੇਖ ਲਿਆਉਣੀ ਆ। ਆਹ ਮੋਟਰਸਾਈਕਲ ਨੂੰ ਵੀ ਪਹੁੰਚਦਾ ਮੈਂ ਇਸੇ 'ਤੇ ਜਾਇਆ ਕਰੂੰਗਾ ਨਾ ਫਿਰ। ਹੋਰ ਕਿਵੇਂ ਲੱਗੇ ਕੰਮ? ਕੰਮ ਤਾਂ ਬਹੁਤ ਵਧੀਆ ਹੈ। ਅੱਛਾ ਆਰਾਮ ਨਾਲ ਕੁਰਸੀ 'ਤੇ ਬੈਠਾ ਰਹਿਣਾ ਗੇਟ 'ਤੇ, ਜੀ ਘਰੇ ਖੜ ਜਾਣਾ ਪੁੱਛ ਕੇ ਅਗਲੇ ਨੂੰ ਗਾਹਾਂ ਟਪਾਈ ਜਾਂਦਾ। ਚੱਲ ਫਿਰ ਤਾਂ ਵਧੀਆ, ਕੰਮ ਤਾਂ ਵਧੀਆ ਹੈ, ਕੰਮ ਟੋਰੀ ਹੈ। ਠੀਕ ਹੈ ਹਾਂ ਹੈ। ਇਹ ਕਿਵੇਂ ਮੂੰਹ ਜਲ ਮੁਕਾਈ ਹੁੰਦਾ? ਕਿਵੇਂ ਮੂੰਹ ਜਲ ਮੁਕਾਇਆ? ਸੁੱਖ ਸਾਂਦ ਹੈ ਮੀ ਸਾਲਾ ਕਤੀੜ ਜਾ। ਕੌਣ ਆ, ਕੀ ਹੋ ਗਿਆ ਹੈ, ਦੱਸ ਤਾਂ ਦੇ ਕੁਛ। ਹੋਣਾ ਕੀ ਹੈ ਸਰਦਾਰ, ਕਹਿੰਦਾ ਕਿ ਮੇਰੀ ਗੱਡੀ ਧੋ ਦੇ ਮੋਟਰ ਛੱਡ ਕੇ। ਅੱਛਾ ਲੈ ਦੱਸ। ਤੇ ਮੈਨੂੰ ਗੁੱਸਾ ਆ ਗਿਆ, ਮੈਂ ਕਿਹਾ ਜੀ ਮੈਂ ਤਾਂ ਗੇਟ ਕੀਪਰ ਦੀ ਨੌਕਰੀ ਕਰੀ ਹੈ, ਹੋਰ ਕੰਮ ਮੈਂ ਨਹੀਂ ਕਰ ਸਕਦਾ। ਹਾਂ ਫਿਰ ਠੀਕ ਹੈ। ਫਿਰ ਕੀ, ਮੈਨੂੰ ਕਹਿੰਦਾ ਕੱਲ੍ਹ ਨੂੰ ਕੰਮ 'ਤੇ ਨਾ ਆਈ,
मैं तू कल की गल कर दे मैं हूँ ही जाना फिर की हो गया जी तू सरदार है मैं भी सरदार हाँ मेरे को भी है दो किले जमीन दे चल काम का नहीं छड़ना ती दो मिनट लगते मार दें पानी गड्डी ते की फर्क पैंदा ते अपन बह जा टेके मार दिंदा पानी गड्डी ते कल नूं बोरियां चक्कण नूं कहिंदा लेबर नाल उंगली फड़के गाह पहुंचा फड़दा अगला तैनूं बड़ा पता है इन्हां गल्लां दा मैं ढूही मारदा इह जी नौकरी दी चल फिर कोई होर काम लभ लै हाँ होर लभ लैने कोई होर लभ लै फिर होर की है जसोपाल मैं तां इह सोचदा सीगा मैं ट्राले ते ड्राइवरी करन लग जां ट्राले ते हाँ देख लै ट्राला चलाउणा आउंदा तैनूं हाँ अपना तेजा नहीं है ताए का मुंडा हाँ जो मैं गवारा हों मैं वग जाता ट्राले से उन्हें मैंने चलाना सिखाया था नाले मेरे को लाइसेंस है भी देख ला फिर किन्ने के पैसे बन जा करनगे वो तो तनखा होंगी है कुछ कुंडी कंडी लग जाती है मालिक नूं 14-15 तक का पहुंचा करो आराम नाल फिर तो ठीक है कर ले पता जे तेरा इरादा है ट्राले का इरादा तो है ही है ता ही मैं तेरे को गल छेड़ी है चल फिर कर ले पता हाँ करदा कर ले नहीं आ की करी जाने पैरों तो सुंबर सुंबर के कूड़ा सारा मेरे बेड़े च करता कमाल की गल है शर्म ही नहीं आती तेन रोज देखती हाँ भी अज भी हट जू अज भी हट जू ये तो तेरा रोज का किता ही हो गया था फिर तेरा बेड़ा है कितों आ गया मैं तो एक पासे कर दी आपके बेड़े च कि चढ़ के आई है लै तेरा बेड़ा हाँ इतों तक मेरा है तू गल सुन प्यारो मेरी ठीक है चंगा नहीं लगता नित का कलेस ये इतने तक बेड़ा मेरा है नहीं गाहां तक जांदा जे तेन कोई भलेख है ना मिनती करा के देख ली कोई ना करा लू मिनती नाले तेरा बहम कर दू जरीब लिया चाके सरपंच दे घरे पई है करा ली कोई ना बहम तो तेरा निकल जू होर की छड़ूंगी हुण मिनती कराऊ मैं किवें चांबड़ी है इहनू आए नहीं आता भी बोलना था मैं तवीज नाल भी दराणी लगती है छोटी है लै बोल इहनू तवीज नाल पता नहीं बड़ी की फिरदी है इह की मखौल बनाया कुड़े ने इन्ना गंदा सुभा ता ही तो नूह पुत इन शहर नहीं लैके जाते देख हाँ चंगे सुभाई तेरे नूह पुतकों छड़ के गए ने तेन ता ही छड़ के गए ने जे तेरा सुभा चंगा नहीं तेरा सुभा करके नहीं अड रहन लगे हो मेरी नूह का सुभा माड़ा ती मेरा मुंडा कहना के एदा सुभा है ही नहीं ठीक कहना मां मैं इनू अड लैके रहन लग जाना नहीं रहन दे तू क्यों मिठे पोचे मारी जाती है पता नहीं मैनू तेरा नहीं पता मैनू को बहू का नहीं पता तू आपदा दस तेनू क्यों नहीं लेके गए तेरे नूह पुत अगला ने कहता भी खबरदार साडे घरे बड़ी है जे नहीं जा छड्या कर तू मैनू तो ले जांदे सी मैं आख्या मैं नहीं जांदी मेरा नहीं शहर च जी लगता नाले तेरे बिना मेरा जी कित्थे लगू देख हां बाले प्यार वाली तकीरा तू मैनू सब पता है तेरा भी पता है मेरा तो तेनू कल्ली नू पता है तेरे बारे सारे पिंड नू पता है जा नहीं तुर जा तू नहीं तू तुर जा मैं तो जाना ही है मैं तो ऊँ नहीं मूँह लगती तेरे वर्गी दे क्या भग जा आ गया हाँ पानी का गिलास ले ले नहीं ले ऐसी कितना खास दिल लग गई ऐतकी गड्डी नहीं खाली करी छेती जदों आने लगे गाह धरना लगे पिया दूजे राह मुड़ पे उधर राह खराब थी गड्डी पेंचर हो गई बुरा हाल बन के दिहाड़े 12 दिन लग गए एक चक्कर ते होर चौथे अपने मिस्त्रियों ने चोरी हो गई 4-5 बंदे आ बड़े मैनूं तां डर लगे कल्ली नूं मंगे दे घर आई नूं पाया इन्ना कहिंदा कि चिर पई जू अगला कोले किसे दे इक दिन मसां पई ओह तुसीं तां इन्ने दिन बाहर ला दिंदे हो इह कम मैनूं नहीं पसंद हैगा तू तो कै दिन बाद मुड़द हूँ ला 12 दिन बाद मुड़े जो कोई बड़ा बंदा घरे हो चल तो भी कह दे मैं तो हूँ कदी रह जानी है यही गल दसा मैं तो आप कचूच होया बैठा मैं तो आप नहीं जाता है मुड़ के मैं तो मालिक तो बहाने तनखा फड़ लिया है आपकी मैं नहीं हूँ जाता है ट्राले टूले से कपड़े फिर थोड़े कपड़े मार गोले पाट पूट गए बच्ची टायर कड़ीसी फिर पर कपड़े कहे बचते ने उर छड पर कोई होर कम देख लै बंदा आथन तो घरे मुड़िया वे चल दिन दिन कम हो होर यार ये नहीं कम फिट है अपने कोई यह जी पालोंगे कोई पाल नहीं पू कम तो होना कम देना भी नहीं सरदा अपना जमीन भी ठेके देती पाल लोंगे चलो आटा फिर रला देंगे तुरंत सच यार सपाल मैं तो सोचता थी भी अपना जमीन के कागजात फड़ के किसी तो 1.5-2 लाख रुपया टैक्सी स्टैंड च कार ना लैके पा लीए ये कम ठीक है ये ठीक आ जूगा
ਕਰ ਹੋਏ ਤਾਂ ਹਾਂ ਹਾਂ ਐਂ ਕਰ ਲੂ ਫਿਰ ਆਪਣੇ ਪਿੰਡ ਵਾਲੇ ਸਟੈਂਡ 'ਚ ਹੀ ਪਾ ਲਾਂਗੇ ਅੱਡੇ 'ਤੇ ਨਾਲੇ ਦੇਖ ਲੈ 12-14 ਰੁਪਏ ਕਿਲੋਮੀਟਰ ਲੈਂਦੇ ਨੇ ਵਧੀਆ ਕਮਾਈ ਹੈ ਇਹਦੇ 'ਚ ਕਿਸੇ ਦਾ ਭੋਗ ਆ ਗਿਆ ਕਿਸੇ ਦੀ ਬਰਾਤ ਆ ਗਈ ਜਦੋਂ ਮਰਜ਼ੀ ਘਰੇ ਗੇੜਾ ਮਰ ਜਾ ਚਾਹੇ ਚਾਹ ਰੋਟੀ ਘਰੇ ਖਾ ਜਾ ਹਾਂ ਆਉਣ ਜਾਣ ਤਾਂ ਖਾ ਚੱਲਦੇ ਰਹਿੰਦੇ ਕਿਤੇ ਜਾਣਾ ਨਹੀਂ ਆਉਣਾ ਨਹੀਂ ਮੋਏ ਨਾਲ ਨਾਲੇ ਘਰੇ ਦੇ ਘਰੇ ਹੱਥ ਨੂੰ ਘਰੇ ਆ ਜਾਂਦਾ ਬੰਦਾ ਇਹ ਵੀ ਗੱਲ ਸੁਣ ਸਹੀ ਹੈ ਹਾਂ ਠੀਕ ਹੈ ਮੈਂ ਤਾਂ ਇਹ ਕਹਿਣੀ ਪੈਸੇ ਕਿਤੋਂ ਫੜੋਗੇ ਉਹ ਤਾਂ ਮੈਂ ਪਤਾ ਕਰ ਲੈਣਾ ਕਿਸੇ ਤੋਂ ਚੱਲ ਫਿਰ ਕਰ ਪਤਾ ਹੋਰ ਪੈਗੀ ਹਾਂ ਦਾ ਪਾਣੀ ਆ ਚੀਰ ਕੇ ਹਟੀ ਤੀ ਮੈਂ ਕਹਿੰਦਾ ਮੈਨੂੰ ਸੁਨੇਹਾ ਚੱਲ ਪੈ ਜਾਂਦੀਆਂ ਲੱਤਾਂ ਜੀ ਦੁਖੀ ਜਾਂਦੀ ਤੇ ਕਰਾ ਲਿਆ ਗੱਡੀ ਦਾ ਕੰਮ ਸਾਰਾ ਕਰਾ ਲਿਆ ਕੰਮ ਤਾਂ ਹਾਂ ਤੇ ਹੋਰ ਤਿੰਨ ਗੇੜੇ ਲਾਏ ਤੀਗੇ 2600 ਰੁਪਇਆ ਬਣਿਆ ਤੀ 7000 ਗੱਡੀ ਤੇ ਲੱਗ ਗਿਆ ਇਹਦਾ ਇਹ ਵੀ ਹੋਰ ਇਹ ਵੀ ਐਡਾ ਕੋਈ ਵਧੀਆ ਕੰਮ ਨਹੀਂ ਲੱਗਦਾ ਯਾਰ ਚਾਰ ਗੇੜੇ ਲਾਉਨੇ ਆ ਇਦੋਂ ਵੱਧਾ ਨੁਕਸਾਨ ਹੋ ਜਾਂਦਾ ਜਿੰਨੇ ਕਮਾਉਨੇ ਆ ਸੱਚੀ ਗੱਲ ਹੈ ਕੁਛ ਨਾ ਕੁਛ ਹੋ ਹੀ ਰਹਿੰਦਾ ਇਹਨੂੰ ਗੇੜਾ ਕਿਹੜਾ ਮਰ ਜਾਣਾ ਰੋਜ਼ ਲੱਗਦਾ ਕਦੇ ਨਾ ਕਦੇ ਲੱਗਦਾ ਸਟੈਂਡ 'ਚ ਗੱਡ ਖਾਨਾ ਕਿਹੜਾ ਥੋੜ੍ਹਾ ਗੱਡ ਖਾਨੇ ਵਾਲਾ ਹੋ ਰਿਹਾ ਆਉਂਦਾ ਅਗਲਾ ਇੱਕ ਜਣਾ 10000 ਰੁਪਇਆ ਮੰਗਦਾ ਗਾਹਕ ਤੋਂ ਦੂਜਾ ਕਹਿੰਦਾ 800 ਦੇ ਦੇ ਮੈਨੂੰ ਤੀਜਾ ਕਹਿੰਦਾ 600 ਦੇ ਦੇ ਚੌਥਾ 400 'ਚ ਤੁਰ ਪੈਂਦੇ ਨਾਲ ਕੀ ਕਰੂੰਗਾ ਕੋਈ ਇਹ ਕੰਮ ਵੀ ਫਿੱਟ ਨਹੀਂ ਹੈਗਾ ਯਾਰ ਮੇਰੇ ਮੈਂ ਤਾਂ ਗੱਡੀ ਵਿਕਿਆ ਉਹ ਕਰੂੰਗਾ ਯਾਰ ਹੋਰ ਕੰਮ ਦੇਖ ਲਾਂਗੇ ਕੋਈ ਸੱਚੀ ਕੋਈ ਕੰਮ ਧੰਦਾ ਨਹੀਂ ਚੱਲਦਾ ਆਪਣਾ ਤਾਂ ਪਤਾ ਨਹੀਂ ਕੀ ਗੱਲ ਹੈ ਪਤਾ ਨਹੀਂ ਆਪਾਂ ਤਾਂ ਰੱਬ ਦੇ ਕੀ ਮਾਂ ਮਾਰੇ ਨੇ ਸਹੀ ਗੱਲ ਹੈ ਚੱਲ ਚਾਹ ਬਣਾ ਕੇ ਲਿਆਉਣੀ ਹੈ ਮੈਂ ਤਾਂ ਖੁੱਟਾ ਨਾ ਮੈਂ ਨਹੀਂ ਪੀਣੀ ਚਾਹ ਯਾਰ ਅੱਛਾ ਮੈਂ ਤਾਂ ਵਰਕਸ਼ਾਪ ਤੇ ਪੀ ਲਈ 2-3 ਵਾਰੀ ਚੱਲ ਮੈਂ ਵੀ ਜਾਵਾਂ ਦੇਖਾਂ ਕੋਈ ਛੋਟਾ ਮੋਟਾ ਗੇੜਾ ਮਿਲ ਜੇ ਜਿੰਨਾ ਚਿਰ ਨਹੀਂ ਵਿਕਦੀ ਉਹ ਤਾਂ ਚਲਾਉਣੀ ਪਊਗੀ ਚੱਲ ਦੇਖ ਲਓ ਕੱਢਿਆ ਹੋਇਆ ਕਨਾਦਾ ਗੇੜਾ ਜੇ ਮਿਲਦਾ ਕੋਈ ਬੈਠਣਾ ਤਾਂ ਪਊਗਾ ਕੋਲੇ ਹੋਰ ਜਿਹੜਾ 100-200 ਦਾ ਮਿਲੂਗਾ ਉਹੀ ਵਾਧੂ ਹੈ ਮੇਰੀ ਗੱਲ ਸੁਣ ਹਾਂ ਬੇਬੇ ਨਾਲ ਮੇਰੀ ਫੋਨ ਤੇ ਗੱਲ ਹੋਈ ਸੀ ਉਹ ਕਹਿੰਦੀ ਤੁਹਾਡਾ ਕੰਮ ਕਾਰ ਨਹੀਂ ਚੱਲਦਾ ਕੋਈ ਅੜਚਣ ਨਾ ਹੋਵੇ ਕੋਈ ਕੋਈ ਤੁਹਾਡੇ ਕੰਮ 'ਚ ਲੱਗੀ ਹੋਈ ਅੱਛਾ ਉਹ ਕਹਿੰਦੀ ਜਿਹੜਾ ਆਪਣੇ ਪਿੰਡ ਫਿਰਥੀ ਬਾਬਾ ਹੈ ਕਹਿੰਦੀ ਤੁਸੀਂ ਉਹਦੇ ਕੋਲ ਆ ਜਾਓ ਦੋਨੇ ਜਣੇ ਪਾ ਕਰਾ ਲਓ ਪਾ ਕਰ ਦੂਗਾ ਕਹਿੰਦੀ ਤੁਹਾਡਾ ਕੰਮ ਚੱਲ ਪੂਗਾ ਦੋਨੇ ਜਣੇ ਆ ਜਾਓ ਕਹਿੰਦੀ ਮੈਂ ਬਗਜੂ ਨਾਲ ਮੈਂ ਨਹੀਂ ਇਹ ਗੱਲਾਂ ਨੂੰ ਮੰਨਦਾ ਯਾਰ ਬੇਬੇ ਕਹਿੰਦੀ ਬਹੁਤ ਕਰਨੀ ਵਾਲਾ ਬਾਬਾ ਉਹ ਤੁਸੀਂ ਕੇਰਾਂ ਤਾਂ ਆ ਜਾਓ ਉਹਦੇ ਕੋਲੇ ਮੈਨੂੰ ਨਹੀਂ ਵਿਸ਼ਵਾਸ ਜਾ ਰਿਹਾ ਨਾ ਬਾਬੇ ਬੂਬਿਆਂ ਤੇ ਤੂੰ ਇੱਕ ਵਾਰੀ ਮੇਰੇ ਪਿੱਛੇ ਲੱਗ ਕੇ ਦੇਖ ਕੇਰਾਂ ਬਾਬੇ ਕੋਲ ਪਜਾਇਆ ਉਹਨੇ ਆਪਣਾ ਕੰਮ ਚੱਲਣ ਲਾ ਦੂਗਾ ਅੱਗੇ ਕਿੰਨੇ ਕਦੇ ਕੰਮ ਚੱਲਣ ਲਾਤੇ ਉਹਨੇ ਤੇ ਤੂੰ ਤਾਂ ਐਂ ਕਹਿ ਦਨੇ ਇੱਕ ਸਬੂਤ ਵਾਲਾ ਸਾਡੇ ਘਰ ਹੀ ਐ ਮੇਰੇ ਤਾਏ ਦਾ ਮੁੰਡਾ ਨਹੀਂ ਹੈਗਾ ਜਿਹੜਾ ਸੀਰਾ ਉਹਦਾ ਕੰਮ ਜਮੀ ਠੱਪ ਤੀਗਾ ਐਂ ਹੱਥਾਂ ਦਾ ਤਰੀ ਬੈਠਾ ਤੀ ਘਰੇ ਜੋ ਬਾਬੇ ਕੋਲੇ ਗਿਆ ਕਹਿੰਦੀ ਪਾ ਕਰਾਇਆ ਕਮਾਈਨਾ ਚੱਲਣ ਲੱਗ ਗਿਆ ਉਹਦੇ ਘਰੇ ਮੈਨੂੰ ਤਾਂ ਨਹੀਂ ਯਾਰ ਵਿਸ਼ਵਾਸ ਜਾਉਂਦਾ ਹੈਗਾ ਤੇ ਤੇਰਾ ਕੀ ਹਰਜਾ ਜੀ ਇੱਕ ਵਾਰੀ ਜਵਾਗੇ ਦੇਖ ਲੈ ਹੁਣ ਜਾਣ ਆਉਣੀ ਹੋਊਗਾ ਤਾਂ ਚਲ ਠੀਕ ਹੈ ਫਿਰ ਪੁੱਛ ਲੈ ਯਾਰ ਨਾ ਪੁੱਛਣਾ ਕੀ ਹੈ ਉਹ ਕਹਿੰਦੀ ਜਦੋਂ ਮਰਜ਼ੀ ਆ ਜਾਓ ਬਾਬੇ ਕੋਲ ਤਾਂ ਵੱਧ ਸੰਗਤਾਂ ਆਉਂਦੀਆਂ ਨੇ ਹਰ ਟਾਈਮ ਡੇਰਾ ਭਰਿਆ ਭਰਾਇਆ ਰਹਿੰਦਾ ਚਲ ਬਾਗ ਚੱਲਦੇ ਆ ਚੰਗਾ ਹੋਰ ਸਵੇਰੇ ਜਾਣਾ ਸਵੇਰੇ ਬਾਗ ਅੱਜ ਜਾਣਾ ਅੱਜ ਆ ਜਾਂਦੇ ਆ ਮੈਂ ਤਾਂ ਕਹਿੰਦਾ ਜਾ ਹੀ ਆਉਂਦੇ ਆ ਚਲ ਜਾ ਹੀ ਆਉਂਦੇ ਆ ਫਿਰ ਲੈ ਚਾਬੀ ਫੜ ਬੜਾ ਕੱਟਤੀ ਯਾਰ ਬਾਬੇ ਦੇ ਮੈਂ ਤੈਨੂੰ ਕਿਹਾ ਤਾਂ ਹੈਗਾ ਤੀ ਬਾਬਾ ਬਹੁਤ ਕਰਨੀ ਵਾਲਾ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਤੇ ਕੋਲੇ ਉਹ ਕਰਨੀ ਵਾਲਾ ਤਾਂ ਕਿਹੜਾ ਹੈ ਬਾ ਠਕ ਟਕਾ ਚੱਲਿਆ ਅਗਲੇ ਦਾ ਉਹ ਮੈਂ ਦੇਖ ਲਿਆ ਉਹਦਾ ਹਿਸਾਬ ਕਿਤਾਬ ਨਿਰੀ ਠੱਗੀ ਹੈ ਐਵੇਂ 1100 ਰੁਪਏ ਲਵਾਤਾ ਤੂੰ ਚੱਲ ਕੋਈ ਨਾ ਜੇ 1100 ਲੱਗ ਗਿਆ ਅੱਗੇ ਆਪਣੇ ਬਥੇਰੇ ਕੱਟੇ ਵੱਧ ਚੱਲੇ ਨਹੀਂ ਫਿਰ ਕੀ ਹੋ ਗਿਆ ਆਪਣਾ ਕੰਮ ਚੱਲੂਗਾ ਤੂੰ ਵਿਸ਼ਵਾਸ ਰੱਖ ਆਹੋ ਚੱਲੂਗਾ ਕੰਮ ਨਾ ਕੰਮ ਦੱਸਿਆ ਪਤੰਦਰ ਨੇ ਵੀ ਕਿਹੜਾ ਚੱਲੂਗਾ ਅਗੇ ਜਿਹੜਾ ਦਿਮਾਗ 'ਚ ਆ ਗਿਆ ਉਹੀ ਕੰਮ ਸ਼ੁਰੂ ਕਰ ਦਿਓ ਆਹੋ ਫਿਰ ਉਹਨੇ ਐਂ ਕਿਹਾ ਵੀ ਜਿਹੜਾ ਕੰਮ ਦਿਮਾਗ 'ਚ ਆਇਆ ਸ਼ੁਰੂ ਕਰ ਦਿਓ ਫੁੱਲ ਚੱਲੂਗਾ ਉਹ ਜਿਹੜੀਆਂ ਲਾਚੀਆਂ ਦਿੱਤੀ ਤੇ ਉਹਨੇ ਪਨਹਿਰ 'ਚ ਤੇਰ ਕੇ ਆਇਆ ਉਹਨੇ ਪਾ ਹੀ ਕਰਿਆ ਕੰਮ ਚੱਲਣ ਵਾਸਤੇ ਲੈ ਤੂੰ ਤਾਂ ਉਹੀ ਨਹੀਂ ਵਿਸ਼ਵਾਸ ਰੱਖਦੇ ਮੇਰੇ ਤਾਂ ਦਿਮਾਗ 'ਚ ਯਾਰ ਇੱਕ ਕੰਮ ਆ ਗਿਆ ਕਿਹੜਾ ਉਹ ਕੰਮ 'ਚ ਪੈਸਾ ਬਹੁਤ ਹੈ ਮੈਨੂੰ ਸਾਰਾ ਪਤਾ ਲੱਗ ਗਿਆ ਵੀ ਸਹੀ ਕਿਹੜਾ ਕੰਮ ਆ ਬਾਬੇ ਵਾਲਾ ਕੰਮ ਮੈਂ ਤਾਂ ਕਹਿੰਦਾ ਇਹ ਸ਼ੁਰੂ ਕਰ ਲਈਏ ਆਰਾਮ ਨਾਲ ਬੈਠ ਕੇ ਲੋਕਾਂ ਨੂੰ ਝੂਠ ਜ਼ੁਬਾਨ ਬੋਲ ਕੇ ਗੁੰਮਰਾਹੀ ਕਰਨਾ ਕੰਮ ਬਹੁਤ ਵਧੀਆ ਇਹ ਲੈ ਦੱਸ ਤੇਰੇ ਕੋਲ ਨਹੀਂ ਕਮਾਲ ਹੀ ਹੈ ਜਮੀ ਕਮਾਲ ਨਹੀਂ ਸੁਪਾਲ ਮੈਂ ਸੱਚੀ ਕਹਿਣਾ ਇਹੀ ਕੰਮ ਸ਼ੁਰੂ ਕਰ ਲੈਨੇ ਆ ਲੈ ਹੁਣ ਆਹੀ ਕਸਰ ਰਹਿ ਗਈ ਹੁਣ ਤੇ ਬਾਬਾ ਬਣ ਜਾ ਕੋਈ ਨਾ ਇਹ ਕਸਰ ਵੀ ਕੱਟ ਲੈਣ ਦੇ ਮੈਨੂੰ ਮੈਨੂੰ ਪੱਕਾ ਪਤਾ ਇਹ ਕੰਮ ਆਪਣਾ ਫੇਲ ਨਹੀਂ ਹੁੰਦਾ ਹੁਣ ਤਾਂ ਮੈਂ ਬਾਬਾ ਬਣ ਨਹੀਂ ਬਣਨਾ ਚੱਲ ਦੇਖ ਲੈ ਉਹ ਤਾਂ ਬਾਬਾ ਪਿਰਥੀ ਵੀ ਕਹਿੰਦੀ ਜਿਹੜਾ ਕੰਮ ਦਿਮਾਗ 'ਚ ਆਗਾ ਕਰ ਲਿਓ ਉਹੀ ਚੱਲੂਗਾ ਮੇਰੇ ਤਾਂ ਦਿਮਾਗ 'ਚ ਇਹੀ ਆਇਆ ਫਿਰ ਮੈਂ ਤਾਂ ਇਹੀ ਤਾਂ ਕਹਿਣਾ ਵਧੀਆ ਕੰਮ ਚੱਲੂ ਆਪਣਾ ਇਹ ਨਾਲੇ ਆਪਾਂ ਉਰੇ ਨਹੀਂ ਕਰਦੇ ਅੱਛਾ ਆਪਾਂ ਦੋ ਪਿੰਡ ਛੱਡ ਕੇ ਗਾਹਾਂ ਮਕਾਨ ਲਵਾਂਗੇ ਕਿਰਾਏ ਤੇ ਕਿਸੇ ਪਿੰਡ ਹਾਂ ਇਹ ਵੀ ਆਪਣੇ ਵਾਲਾ ਕਿਰਾਏ ਤੇ ਦੇ ਦੇਵਾਂਗੇ ਠੀਕ ਹੈ ਗੱਲ ਤਾਂ ਇੱਕੋ ਹੀ ਹੈ ਹਾਂ ਹਾਂ ਬਸ ਠੀਕ ਹੈ ਫਿਰ ਕੰਮ ਚੱਲਣਾ ਚਾਹੀਦਾ ਪੱਕਾ ਚੱਲੂਗਾ ਪੱਕਾ ਚੱਲ ਫਿਰ ਪਹਾੜੀਏ ਮਕਾਨ ਕਿਰਾਏ ਤੇ ਕੋਈ ਪਾਲਾ ਸਾ ਲਾਣਗਾ ਚੋਲਾ ਮੈਂ ਕਹਿ ਠੀਕ
ਉਹ ਤਾਂ ਆਪਣੇ ਕੋਲ ਲੋਕ ਖਾਸੇ ਆਉਣ ਲੱਗ ਗਏ ਆਪਣਾ ਕੰਮ ਵਧੀਆ ਚੱਲ ਪਿਆ ਤੂੰ ਦੇਖੀ ਤਾਂ ਜਾਈ ਹੌਲੀ ਹੌਲੀ ਹੋਰ ਵੀ ਵੱਧ ਜਾਣਗੇ ਕੰਮ ਤਾਂ ਚੱਲੂਗਾ ਪਿਰਥੀ ਬਾਬੇ ਨੇ ਕਿਹਾ ਤੇ ਆਪਾਂ ਨੂੰ ਕੰਮ ਤੁਹਾਡਾ ਪੂਰਾ ਚੱਲੂਗਾ ਹੋਰ ਨਾਲੇ ਪਿਰਥੀ ਬਾਬੇ ਨੂੰ ਕੀ ਪਤਾ ਹੈ ਵੀ ਮੇਰਾ ਹੀ ਕੰਮ ਪਰੋਣ ਲੈਣਾ ਤਾਂ ਆਏ ਵਧੀਆ ਹੋ ਗਿਆ ਜਿਹੜਾ ਆਪਾਂ ਉਰੇ ਆ ਗਏ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ ਉੱਥੇ ਨਹੀਂ ਆਪਣਾ ਵਿਸ਼ਵਾਸ ਕਰਨਾ ਦੀ ਕਿਸੇ ਨੇ ਸਹੀ ਗੱਲ ਹੈ ਆਪਾਂ ਜਿਹੜੇ ਉਰੇ ਆ ਗਏ ਵਧੀਆ ਕਰਿਆ ਹਾਂ ਵਧੀਆ ਰਹਿ ਗਏ ਹੋਰ ਨਾਲੇ ਆਪਣਾ ਕੰਮ ਚੱਲ ਪਿਆ ਹਜੇ ਤਾਂ ਦੇਖੀ ਜਾਈ ਲੋਕ ਆਪਾਂ ਨੂੰ ਕਿਹਾ ਕਰਨਗੇ ਬਾਬਾ ਜੀ ਸਾਡੇ ਘਰੇ ਇੱਕ ਵਾਰੀ ਚਰਨ ਪਾ ਦਿਓ ਫਿਰ ਆਪਾਂ ਜਾਇਆ ਕਰਾਂਗੇ ਨਾਲੇ ਫੁੱਲ ਭੇਟਾ ਦਿਆ ਕਰਨਗੇ ਮੈਂ ਵੀ ਨਾਲ ਜਾਇਆ ਕਰੂੰ ਲੈ ਹੋਰ ਹੁਣ ਤੂੰ ਵਗ ਜਾ ਕਰੀ ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਬਾਬਾ ਬੂਬਾ ਕੋਈ ਨਹੀਂ ਹੁੰਦਾ ਉਹੀ ਪੰਜ ਸੱਤ ਗੱਲਾਂ ਹੁੰਦੀਆਂ ਨੇ ਜਿਹੜੀਆਂ ਹਰੇਕ ਬੰਦੇ ਨੂੰ ਕਹਿਣੀਆਂ ਹੁੰਦੀਆਂ ਨੇ ਉਹੀ ਹਰੇਕ ਬੰਦੇ ਢੁੱਕ ਜਾਂਦੀਆਂ ਨੇ ਬਸ ਆਹੀ ਪੰਜ ਚਾਰ ਗੱਲਾਂ ਹੁੰਦੀਆਂ ਨੇਗੀਆਂ ਕਹਿਣਾ ਹੁੰਦਾ ਤੂੰ ਦਿਲ ਦਾ ਸਾਫ ਹੈ ਤੂੰ ਕਿਸੇ ਦਾ ਮਾੜਾ ਨਹੀਂ ਸੋਚਦਾ ਤੇਰਾ ਸਾਰਾ ਮਾੜਾ ਸੋਚਦੇ ਨੇ ਅਗਲਾ ਕਹਿੰਦਾ ਹਾਂ ਮੈਂ ਚੰਗਾ ਆਪਦੇ ਆਪ ਨੂੰ ਮਾੜਾ ਕੌਣ ਕਹਾਉਂਦਾ ਬਸ ਕਹਿਣਾ ਹੁੰਦਾ ਤੇਰੇ ਕੋਲ ਪੈਸਾ ਤਾਂ ਬਹੁਤ ਆਉਂਦਾ ਹੈ ਭਗਤਾ ਪਰ ਖੜਦਾ ਨਹੀਂ ਖੜਦਾ ਕਿਸੇ ਕੋਲ ਵੀ ਨਹੀਂ ਮਹਿੰਗਾਈ ਹੈ ਹੁਣ ਤੈਨੂੰ ਪਤਾ ਖੜਦਾ ਕਿਹਦੇ ਕੋਲ ਪੈਸੇ ਜੇ ਖੜਦਾ ਹੋਵੇ ਕਮਰੇ ਨਾ ਭਰ ਜਾਣ ਇੱਕ ਕਹਿਣਾ ਹੁੰਦਾ ਵੀ ਤੂੰ ਅਗਲੇ 'ਤੇ ਛੇਤੀ ਵਿਸ਼ਵਾਸ ਕਰ ਲੈਂਦੇ ਭਗਤਾ ਇਹ ਵੀ ਗੱਲ ਸਹੀ ਅਗਲਾ ਕਹਿੰਦਾ ਇੱਕ ਬਸ ਐਂ ਕਹਿ ਦਿੰਦੇ ਹਾਂ ਵੀ ਤੇਰਾ ਦਿਲ ਬਹੁਤ ਕਰਦਾ ਹੁੰਦਾ ਗਰੀਬਾਂ ਦੀ ਮਦਦ ਕਰਨ ਦਾ ਪਰ ਤੇਰਾ ਕੋਈ ਬਸ ਨਹੀਂ ਚੱਲਦਾ ਪਰ ਤੂੰ ਕਦੇ ਕਦੇ ਜ਼ਰੂਰ ਕਰ ਦਿੰਦੇ ਅਗਲਾ ਕਹਿੰਦਾ ਆ ਵੀ ਸੱਚੀ ਗੱਲ ਹੈ ਬਸ ਮਾੜਾ ਜਿਹਾ ਚਲਾਕੀ ਦਾ ਕੰਮ ਹੈ ਇਹ ਸੁਸਤੀ ਦਾ ਕੰਮ ਨਹੀਂ ਹੈਗਾ ਚਲਾਕ ਰਹਿਣਾ ਪੈਂਦਾ ਬੰਦੇ ਨੂੰ ਜਿਹੜੇ ਦਿਮਾਗ 'ਚ ਆਵੇ ਗੱਲ ਦੱਬੀ ਤੁਰ ਜਾਵੇ ਚੱਲ ਮੈਂ ਤਾਂ ਕੱਪੜੇ ਥੱਲ ਥੱਲ ਕਰਦੀ ਹਾਂ ਸੁੱਕਦੇ ਘੱਟ ਨੇ ਨਾ ਕੱਪੜੇ ਧੂੰਏ ਜੇ ਕਰਕੇ ਮਾਸਾ ਧੁੱਪ ਕੱਢੀਏ ਕਰਦੇ ਕਰਦੇ ਹੈ ਸਾਡੇ ਪਿੰਡ ਆ ਰਾਜੂ ਤੁਰਿਆ ਆਉਂਦਾ ਤਾਂ ਰਾਜੂ ਆਉਂਦਾ ਆਪਣੇ ਪਿੰਡ ਵਾਲਾ ਭਜਲੇ ਭਜਲੇ ਇਹ ਕਿਵੇਂ ਆਇਆ ਅਭੀ ਯੱਸਾ ਬਾਈ ਕਰੀਏ ਹਾਂ ਘਰੇ ਨੇ ਬਾਬਾ ਜੀ ਤਾਂ ਮਿਲਣਾ ਸੀਗਾ ਮੈਂ ਪਾਇਆ ਕਰਾਉਣਾ ਸੀ ਮੈਂ ਪੁੱਛਦੀ ਹਾਂ ਬਾਈ ਇੱਕ ਮਿੰਟ ਕਿਤੇ ਬਾਬਾ ਜੀ ਸਮਾਧੀ ਲਾਈ ਨੇ ਬੈਠੇ ਹੋਣ ਆਪਣੇ ਪਿੰਡ ਆ ਰਾਜੂ ਆਇਆ ਕਹਿੰਦਾ ਕੋਈ ਪਾਜਾ ਕਰਾਉਣਾ ਭੇਜ ਦੇ ਭੇਜ ਦੇ ਠੀਕ ਠੀਕ ਆ ਜਾਓ ਬਾਈ ਲੰਘਿਓ ਕਿਵੇਂ ਜੱਸੇ ਬਾਈ ਮੈਨੂੰ ਕਿਸੇ ਨੇ ਦੱਸਿਆ ਜੱਸੇ 'ਚ ਬਾਬਾ ਆਉਣ ਲੱਗ ਗਿਆ ਓਏ ਮੂਰਖ ਪ੍ਰਾਣੀ ਜੱਸਾ ਕੀ ਹੁੰਦਾ ਤੇਰੇ ਸਾਹਮਣੇ ਬਾਬਾ ਪਤੰਗੜ ਦਾਸ ਬੈਠਾ ਹੈ ਬਾਈ ਇਹਨਾਂ 'ਚ ਬਾਬਾ ਪਤੰਗੜ ਦਾਸ ਜੀ ਸਮਾਏ ਹੋਏ ਨੇ ਬਾਬਾ ਜੀ ਮੈਂ ਤੁਹਾਡੇ ਕੋਲ ਕੰਮ ਆਇਆ ਸੀਗਾ ਇੱਕ ਬੋਲ ਬੱਚਾ ਬੋਲ ਦਿਲ ਦੇ ਭੇਤ ਖੋਲ ਬਾਬਾ ਜੀ ਮੈਂ ਕੰਮ ਕਾਰ ਤੋਂ ਵਿਹਲਾ ਫਿਰਦਾ ਕੋਈ ਕੰਮ ਕਾਰ ਹੀ ਨਹੀਂ ਮਿਲਦਾ ਹੈਗਾ ਦਿਹਾੜੀ ਦੱਪੇ ਤੇ ਜਾਂਦਾ ਸੀਗਾ ਨਾ ਦਿਹਾੜੀ ਦੱਪਾ ਮਿਲਦਾ ਨਾਲੇ ਤੂੰ ਬੱਚਾ ਸ਼ੈਲਰ ਵਿੱਚ ਜਾਂਦਾ ਹੁੰਦਾ ਸੀ ਹਾਂ ਬਾਬਾ ਜੀ ਜਿੱਥੇ ਤੁਸੀਂ ਗੇਟ ਕੀਪਰ ਲੱਗੇ ਹੁੰਦੇ ਸੀ ਬਕਵਾਸ ਨਾ ਕਰ ਬੱਚਾ ਬਾਬੇ ਕਿੱਥੇ ਗੇਟ ਕੀਪਰ ਲੱਗ ਗਏ ਬਾਬਿਆਂ ਦੇ ਤਾਂ ਗੇਟ ਤੇ ਤੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਗੇਟ ਕੀਪਰ ਖੜੇ ਹੁੰਦੇ ਨੇ ਬਾਈ ਤੂੰ ਫੇਰ ਮੂਰਖਾਂ ਦੀ ਗੱਲ ਕਰਤੀ ਤੈਨੂੰ ਇਹ ਨਹੀਂ ਪਤਾ ਲੱਗਦਾ ਬਾਬਾ ਪਤੰਗੜ ਦਾਸ ਬੈਠੇ ਤੇਰੇ ਮੂਰੇ ਫਿਰ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਮੈਂ ਸੈਲਰ 'ਚ ਲੱਗਿਆ ਹੋਇਆ ਸੀ ਬਾਬਿਆਂ ਨੂੰ ਕੀ ਨਹੀਂ ਪਤਾ ਬਾਬੇ ਤਾਂ ਇਹ ਵੀ ਦੱਸ ਦੇਣਗੇ ਤੂੰ ਨਾ ਕੇ ਆਇਆ ਅੱਜ ਕਿ ਨਾ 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 ਜੀ ਇਹ ਦੱਸਣ ਦੀ ਤਾਂ ਲੋੜ ਨਹੀਂ ਗਲਤੀ ਹੋ ਗਈ ਬਾਬਾ ਜੀ ਅੱਗੇ ਬੋਲ ਸਮੱਸਿਆ ਬਾਬਾ ਜੀ ਜਿਹੜੇ ਸੈਲਰ 'ਚ ਮੈਂ ਲੱਗਿਆ ਹੋਇਆ ਸੀ ਉਹਨੂੰ ਘਾਟਾ ਪੈ ਗਿਆ ਜੀ ਉਹ ਬੰਦ ਹੋ ਗਿਆ ਜਿਹੜਾ ਜੱਸੇ ਨਾਂ ਦੇ ਸ਼ਖਸ ਬਾਰੇ ਮਾੜਾ ਸੋਚੂਗਾ ਉਹਦੇ ਨਾਲ ਆਈ ਹੋਊਗਾ ਗੱਲ ਤਾਂ ਤੁਹਾਡੀ ਸਹੀ ਹੈ ਬਾਬਾ ਜੀ ਜਿਹੜਾ ਉਹ ਸੈਲਰ ਵਾਲਾ ਸਰਦਾਰ ਹੈ ਨਾ ਉਹ ਜੱਸੇ ਬਾਈ ਨਾਲ ਔਖਾ ਜਿਹਾ ਹੋ ਗਿਆ ਸੀ ਜੱਸਾ ਬਾਈ ਨਹੀਂ ਜੱਸਾ ਬਾਬਾ ਕਹੇ ਬੱਚਾ ਬਾਬਾ ਜੀ ਯਾਰ ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਜੱਸਾ ਬਾਬਾ ਕਹਾਂ ਜਾਂ ਪਤੰਗੜ ਦਾਸ ਕਹਾਂ ਬਾਬਾ ਜੀ ਕਰੋ ਕੋਈ ਪਾ ਕੋਈ ਕੰਮ ਧੰਦਾ ਦਬਾਓ ਬਹੁਤ ਕੰਮ ਕਰ ਵੇਖ ਲੇ ਕੋਈ ਕੰਮ ਸੈੱਟ ਹੀ ਨਹੀਂ ਬਹਿੰਦਾ ਫਿਰ ਤਾਂ ਬਾਬਿਆਂ ਵਾਲੀ ਗੱਲ ਹੀ ਹੈ ਕਿਵੇਂ ਬਾਬਾ ਜੀ ਕੁਛ ਨਹੀਂ ਬੱਚਾ ਕੰਮ ਤੇਰਾ ਚੱਲ ਪਊਗਾ ਸਵੇਰੇ ਉੱਠ ਕੇ ਤੂੰ ਪੁੱਠੇ ਤਵੇ ਦੀ ਕਾਲਸ ਦਾ ਵੱਡਾ ਸਾਰਾ ਟਿੱਕਾ ਲਾਉਣਾ ਮੱਥੇ 'ਚ ਬਸ ਤੇਰਾ ਰੁਜ਼ਗਾਰ ਚੱਲ ਪਊਗਾ ਦਿਹਾੜੀ ਤੈਨੂੰ ਰੋਜ਼ ਮਿਲਿਆ ਕਰੂ ਨਾਲੇ ਤੇਰੇ ਕੰਮ 'ਚ ਬਰਕਤ ਪੈਜੂ ਦਿਹਾੜੀ ਵਾਲੇ ਕੰਮ 'ਚ ਕੀ ਬਰਕਤ ਹੋਊ ਬਾਬਾ ਜੀ ਦਿਹਾੜੀ ਕਰਦਾ ਕਰਦਾ ਤੂੰ ਇੱਕ ਦਿਨ ਮਿਸਤਰੀ ਬਣ ਜਾਏਗਾ ਫਿਰ ਠੇਕੇਦਾਰ ਬਣ ਜਾਏਗਾ ਫਿਰ ਅੱਗੇ ਫਿਰ ਤਾਂ ਠੀਕ ਆ ਬਾਬਾ ਜੀ ਲਿਆ ਸਿਰ ਨੇੜੇ ਕਰ ਭਗਤਾ ਆਸ਼ੀਰਵਾਦ ਦੇਵਾਂ ਜਾ ਬੱਚਾ ਕਿਰਪਾ ਹੋਊਗੀ ਠੀਕ ਆ ਬਾਬਾ ਜੀ ਤੂੰ ਸਿਰ ਜਾ ਖੁਰਕਣ ਲੱਗ ਜਾ ਵੀ ਐਂ ਤੱਬਕੇ ਜੇ ਮਾਰਿਆ ਯਾਰ ਪਹਿਲਾਂ ਖੁਰਕ ਹੀ ਜਾਣਾ ਹਾਂ ਪਹਿਲਾਂ ਖੁਰਕਣ ਲੱਗ ਜਾ ਬੱਚਾ ਕਿਰਪਾ ਹੋਊਗੀ ਠੀਕ ਆ ਬਾਬਾ ਜੀ ਬਾਈ ਬਾਬਿਆਂ ਨੂੰ ਮੱਥਾ ਟੇਕ ਤੇ 1100 ਰੁਪਇਆ 1100 ਰੁਪਇਆ ਭਾਬੀ ਮੇਰੇ ਕੋਲ ਤਾਂ ਰੁਪਈਏ 500 ਆ ਚੱਲ 500 ਹੀ ਠੀਕ ਆ ਬਾਈ ਆਉਣਾ ਜਾਂਦਾ ਫੜਾ ਦੇ ਕੋਈ ਗੱਲ ਨਹੀਂ 500 ਦੇ ਇਹਨੇ ਠੀਕ ਹੈ ਹਲੋ ਬਾਬਾ ਜੀ ਬਾਬੇ ਨੇ ਬਾਈ ਮਾਇਰ ਨੂੰ ਹੱਥ ਲਾਉਂਦੇ ਇੱਧਰ ਦਿਓ ਇਹ ਮਾਇਰ ਨੂੰ ਹੱਥ ਲਾਉਂਦੇ ਹੈਗੇ ਠੀਕ ਆ ਬਾਬਾ ਜੀ ਬਾਬੇ ਮਾਇਆ ਨੂੰ ਹੱਥ ਲਾਉਂਦੇ ਨੇ ਪਰ ਅਗਲੇ ਤੇ ਗਏ ਤੋਂ ਬਾਅਦ ਲਾਉਂਦੇ ਨੇ ਹਾਂ ਹਾਂ
ਹੋਰ ਰਾਜੂ ਸਾਰੇ ਠੀਕ ਠਾਕ ਨੇ ਭਾਈ ਹਾਂ ਮੰਮੀ ਠੀਕ ਠਾਕ ਹੋਰ ਇੱਧਰ ਸਾਰੇ ਠੀਕ ਨੇ ਮੇਰੇ ਨਣਦ ਕੇ ਘਰੇ ਹਾਂ ਮੰਮੀ ਉਹ ਵੀ ਠੀਕ ਨੇ ਮੁੰਡਾ ਢਿੱਲਾ ਜਾ ਰਹਿੰਦਾ ਸੀ ਉਹ ਬਿੱਟੂ ਠੀਕ ਹੈ ਠੀਕ ਹਾਂ ਠੀਕ ਹਾਂ ਹਾਂ ਪਹਿਲਾਂ ਉਹਨਾਂ ਨੇ ਖੇਤ ਕੋਠਾ ਪਿਆ ਸੀ ਮੈਂ ਉੱਥੇ ਉਹਨਾਂ ਦੇ ਕੋਲੇ ਜਾਂਦਾ ਹੁੰਦਾ ਸੀ ਦਿਹਾੜੀ ਤੇ ਉਹਨਾਂ ਦੇ 15 ਦਿਹਾੜੀਆਂ ਲੱਗੇ ਸੀ ਮੇਰੇ ਵਧੀਆ ਮੰਮੀ ਅੱਛਾ ਚੱਲ ਵਧੀਆ ਆ ਟਿੱਕਾ ਜਾ ਕੇ ਲਾਈ ਫਿਰਦਾ ਵੇ ਮੱਥੇ ਤੇ ਇਹ ਤਾਂ ਮੰਮੀ ਇੱਕ ਜੱਸਾ ਬਾਬਾ ਵੱਜਦਾ ਹੈ ਪਹਿਲਾਂ ਉਹ ਸਾਡੇ ਪਿੰਡ ਰਹਿੰਦਾ ਸੀਗਾ ਹੁਣ ਬੱਪੀਆਂ ਨੇ ਰਹਿੰਦਾਗਾ ਜਦੋਂ ਦਾ ਉਹ 'ਚ ਬਾਬਾ ਆਉਣ ਲੱਗਿਆ ਹੁਣ ਉਹ ਉੱਥੇ ਲਾਉਣ ਲੱਗ ਗਿਆ ਗੱਦੀ ਪਹਿਲਾਂ ਮੈਨੂੰ ਚੱਜ ਨਾਲ ਦਿਹਾੜੀ ਦਾ ਪਾਜ ਮਿਲਦਾ ਨਹੀਂ ਸੀ ਬਾਬਾ ਮੈਨੂੰ ਕਹਿੰਦਾ ਪੁੱਠੇ ਤਵੇ ਦੀ ਕਾਲਸ ਦਾ ਟਿੱਕਾ ਲਾਉਣਾ ਤੈਂ ਅੱਛਾ ਹੁਣ ਮਿਲਣ ਲੱਗ ਗਈ ਦਿਹਾੜੀ ਐਵੇਂ ਕਹਿੰਦਾ ਮੰਮੀ 2-3 ਦਿਨ ਹੋ ਗਏ ਲਗਾਤਾਰ ਜਾਂਦਾ ਮੈਂ ਦਿਹਾੜੀ ਤੇ ਅੱਛਾ ਇਹ ਤਾਂ ਬਹੁਤ ਵਧੀਆ ਗੱਲ ਹੈ ਹੋਰ ਮੰਮੀ ਨਾ ਜਾ ਕੇ ਆਵਾਂ ਉਹਦੇ ਕੋਲੇ ਖਬਰ ਹੈ ਕੋਈ ਪਾਈ ਕਰਦੇ ਮੇਰਾ ਪਾਲਾ ਮੇਰੇ ਕੋਲੇ ਆ ਜੇ ਮੈਂ ਤਾਂ ਕਹਿਣਾ ਮੰਮੀ ਤੂੰ ਜਾ ਕੇ ਆ ਉਹਦੇ ਕੋਲੇ ਕਲਾ ਤਾਂ ਉਹਦੇ 'ਚ ਹੈਗੀ ਆ ਕੋਈ ਮੈਨੂੰ ਤਾਂ ਲੈ ਵਧੀਆ ਦਿਹਾੜੀ ਮਿਲਣ ਲੱਗ ਗਈ ਤੇਰਾ ਕੋਈ ਹੱਲ ਕਰ ਜੂਗਾ ਤੇਰਾ ਮਸਲਾ ਹੱਲ ਹੋ ਜੂਗਾ ਮੰਮੀ ਅੱਛਾ ਫਿਰ ਤਾਂ ਮੈਂ ਜਾਊਂਗੀ ਕਿਹੜਾ ਬਾਬਾ ਵੱਜਦਾ ਜੱਸਾ ਬਾਬਾ ਅੱਛਾ ਅੱਛਾ ਬੱਚਾ ਤੇਰੀ ਸਮੱਸਿਆ ਇਹ ਹੈ ਵੀ ਤੇਰੇ ਨੂੰਹ ਪੁੱਤ ਰਹਿੰਦੇ ਨੇ ਅੱਡ ਤੂੰ ਕਹਿੰਦੀ ਹੈ ਵੀ ਮੇਰੇ ਕੋਲੇ ਆ ਕੇ ਰਹਿਣ ਪਤਾ ਨਹੀਂ ਬਾਬਾ ਜੀ ਮੇਰੇ ਮੁੰਡੇ ਦੇ ਦਿਮਾਗ 'ਚ ਕੀ ਹੈ ਕੀ ਨੇ ਵਾੜੇ ਚੰਗੇ ਪਹਿਲੇ ਇਕੱਠੇ ਰਹਿੰਦੇ ਸੀ ਪਤਾ ਨਹੀਂ ਬਾਬਾ ਕਿਸੇ ਨੇ ਕੀ ਕੀਤਾ ਅਸੀਂ ਤਾਂ ਖੇਡਣੇ ਵਾਂਗੂ ਖੇਡ ਰਹੇ ਹਾਂ ਮੇਰਾ ਮੁੰਡਾ ਉਰੇ ਰਹਿਣ ਨੂੰ ਮੰਨਦਾ ਨਹੀਂ ਮੇਰਾ ਤਾਂ ਜਵਾਕਾਂ ਵੀ ਨਾ ਜਮੀ ਨਹੀਂ ਜੀ ਲੱਗਦਾ ਹੈਗਾ ਅੱਛਾ ਬੱਚੇ ਤੁਹਾਡੇ ਲਾਗ ਡਾਟ ਹੈਗੀ ਹੈ ਆਂਢ ਗੁਆਂਢ 'ਚ ਕਿਸੇ ਨਾਲ ਨਾ ਬਾਬਾ ਮੇਰੀ ਤਾਂ ਕੋਈ ਕਿਸੇ ਨਾਲ ਲਾਗ ਡਾਟ ਨਹੀਂ ਹੈਗੀ ਹਾਂ ਇੱਕ ਮੇਰੀ ਜਠਾਣੀ ਜ਼ਰੂਰ ਹੈਗੀ ਹੈ ਜਿਹਦੇ ਨਾਲ ਮੇਰੀ ਬਣਦੀ ਨਹੀਂ ਠੀਕ ਹੈ ਇਹ ਤੇਰੀ ਜਠਾਣੀ ਦੇ ਕੰਮ ਹੈ ਮੈਨੂੰ ਪੂਰਾ ਸ਼ੱਕ ਹੈ ਉਹਦੇ 'ਤੇ ਇਹ ਜਿਹੜਾ ਤੁਹਾਡੇ 'ਤੇ ਗ੍ਰਹਿ ਚੱਕਰ ਪਾਇਆ ਇਹ ਤੇਰੀ ਜਠਾਣੀ ਨਹੀਂ ਪਾਇਆ ਹੋ ਸਕਦਾ ਬਾਬਾ ਜੀ ਇਹ ਕਿਵੇਂ ਪਤਾ ਲੱਗੂ ਭਲਾ ਇਹ ਕਿੱਡੀ ਕੁ ਗੱਲ ਹੈ ਬੀਬਾ ਮੈਂ ਹੁਣੇ ਸਮਾਧੀ ਲਾ ਕੇ ਪਤਾ ਕਰ ਲੈਣਾ ਵੀ ਉਹਨੇ ਕੁਛ ਕੀਤਾ ਕਿ ਨਹੀਂ ਕੀਤਾ ਨਾ ਦੱਸ ਉਹਦਾ ਬਾਬਾ ਜੀ ਭਾਜਨੋ ਹੈ ਭਾਜਨੋ ਭਾਜਨੋ ਗਾਜਨੋ ਸਾਜਨੋ ਲਾਭਣੋ ਭਾਜਨੋ ਸਾਜਨੋ ਗਾਜਨੋ ਲਾਭਣੋ ਭਾਜਨੋ ਸਾਜਨੋ ਗਾਜਨੋ ਲਾਭਣੋ ਹਾਂ ਬੀਬਾ ਇਹ ਭਾਜਨੋ ਦਾ ਹੀ ਕੰਮ ਹੈ ਹੁਣ ਪੱਕਾ ਪਤਾ ਲੱਗ ਗਿਆ ਮੈਨੂੰ ਕੋਈ ਨਾ ਪਾ ਮੈਂ ਕਰ ਦੂੰਗਾ ਮੁੰਡਾ ਤੇਰਾ ਵਾਪਸ ਆ ਜੂ ਆਪਦਾ ਪਰਿਵਾਰ ਲੈ ਕੇ ਬਾਬਾ ਜੀ ਭਾਜਨੋ ਦਾ ਵੀ ਨੁਕਸਾਨ ਹੋਣਾ ਚਾਹੀਦਾ ਜਦੋਂ ਉਹਨੇ ਕੀਤਾ ਕੋਈ ਗੱਲ ਨਹੀਂ ਉਹ ਵੀ ਮੈਂ ਕਰ ਦੇਣਾ ਹੱਲ ਇੱਕ ਤਾਂ ਤੂੰ ਪੁੱਠੇ ਤਵੇ ਦੀ ਕਾਲਸ ਦਾ ਟਿੱਕਾ ਲਾਉਣਾ ਇਹਦੇ ਨਾਲ ਤੇਰਾ ਮੁੰਡਾ ਵਾਪਸ ਆ ਜੂ ਛੇਤੀ ਦੂਜਾ ਜੇ ਤੂੰ ਆਪਦੀ ਜਠਾਣੀ ਦਾ ਨੁਕਸਾਨ ਕਰਨਾ ਆਹ ਲੈ ਲੈ ਜੀਆਂ ਜਾ ਕੇ ਉਹਦੇ ਬੇੜੇ 'ਚ ਖੰਡਿਆ ਦੀ ਉਹਦਾ ਬੇੜਾ ਪਾਰ ਹੋ ਜੂ ਬਾਬਾ ਜੀ ਪਾਰ ਨਹੀਂ ਲਾਉਣਾ ਬੇੜਾ ਡੋਬਣਾ ਹੈ ਉਹਦਾ ਹਾਂ ਹਾਂ ਮੇਰਾ ਮਤਲਬ ਤੇਰਾ ਬੇੜਾ ਪਾਰ ਹੋ ਜੂ ਅੱਛਾ ਅੱਛਾ ਫਿਰ ਤਾਂ ਬਾਬਾ ਜੀ ਠੀਕ ਹੈ ਮਾਤਾ ਬਾਬੇ ਨੇ 2100 ਰੁਪਏ ਮੱਥਾ ਟੇਕ ਦੋ 2100 ਰੁਪਇਆ ਕੁੜੇ ਲੋਕ ਤਾਂ ਕਹਿੰਦੇ ਤੇ 1100 ਦਾ ਮੱਥਾ ਟੇਕਣਾ ਪੈਂਦਾ ਤੇਰੇ ਮਾਤਾ 2 ਕੰਮ ਹੋ ਗਏ ਇੱਕ ਭਾਜਣਾ ਦਾ ਬੇੜਾ ਬਿਠਾਉਣਾ ਇੱਕ ਮੁੰਡਾ ਘਰੇ ਲਿਆਉਣਾ ਹਾਂ ਇਹ ਤਾਂ ਗੱਲ ਠੀਕ ਹੈ ਕੰਮ ਹੋਣਾ ਚਾਹੀਦਾ ਪੈਸੇ ਦਾ ਕੋਈ ਚੱਕਰ ਨਹੀਂ ਕੰਮ ਦੀ ਪਰਵਾਹ ਨਾ ਕਰੋ ਤੁਸੀਂ ਇਹ 'ਚ ਬਾਬਾ ਪਤੰਗੜ ਦਾਸ ਆਉਂਦਾ ਕੰਮ ਸਾਡਾ ਜ਼ਰੂਰ ਬਣੂਗਾ ਠੀਕ ਹੈ ਲਓ ਬਾਬਾ ਜੀ ਮਾਤਾ ਇੱਧਰ ਨਾ ਪੈਸੇ ਫੜਾਓ ਬਾਬੇ ਪੈਸੇ ਨੂੰ ਹੱਥ ਨਹੀਂ ਲਾਉਂਦੇ ਹੈਗੇ ਇੱਧਰ ਫੜਾਓ ਤੁਸੀਂ ਲੈ ਮਾਤਾ ਐਂ ਕਰ ਕਿਹੜਾ ਜਾਂਦੀ ਜਾਂਦੀ ਉੱਚੀ ਆਵਾਜ਼ 'ਚ ਐਂ ਕਹਿ ਦੇ ਜੈ ਬਾਬਾ ਪਤੰਗੜ ਦਾਸ ਦੀ ਜੈ ਬਾਬਾ ਪਤੰਗੜ ਦਾਸ ਦੀ ਜੈ ਬਾਬਾ ਪਤੰਗੜ ਦਾਸ ਮੂੰਹ ਕੁੜਿਆ ਲੈਚੀਆਂ ਮੂੰਹ ਬਾਲਗੀਆਂ ਡੇਗੀਆਂ ਪਈਆਂ ਨੇ ਲੈਚੀਆਂ ਮੇਰੇ ਤਾਂ ਰਸੋਈ 'ਚ ਵੀ ਨਹੀਂ ਹੈਗੀਆਂ ਇਹ ਕਿੱਥੋਂ ਆ ਗਈਆਂ ਮੈਨੂੰ ਤਾਂ ਲੱਗਦਾ ਇਹਨੇ ਕਰਿਆ ਕੋਈ ਕਾਰਾ ਬੈਬਤਣ ਨੇ ਮੂੰਹ ਮੈਂ ਮਰ ਜਾਂ ਮੈਨੂੰ ਤਾਂ ਲੱਗਦਾ ਟੂਣੇ ਟੱਪੇ ਇਹੀ ਕਰਦੀ ਹੈ ਇਸੇ 'ਤੇ ਸ਼ੱਕ ਹੈ ਮੈਨੂੰ ਤਾਂ ਹੋਰ ਕਿਹਨੇ ਕਰਤਾ ਇਹੋ ਜਿਹਾ ਕੁਛ ਘਰੇ ਤਾਂ ਕਿਸੇ ਦੀ ਹਿੰਮਤ ਹੀ ਨਹੀਂ ਆਉਣ ਦੀ ਨਾ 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 ਮੂੰਹ ਮੈਂ ਮਰ ਜਾਂ ਮੈਂ ਤਾਂ ਮਗਰੀ ਮੁੜਦੀ ਹਾਂ ਇਹ ਤਾਂ ਇਸੇ ਨੇ ਕਰਿਆ ਕੁਛ ਆਪਦੇ ਨੂੰ ਪੁੱਤਾਂ ਨਾਲ ਤਾਂ ਇਹਦੀ ਬਣਦੀ ਨਹੀਂ ਮੇਰਿਆਂ 'ਤੇ ਵੀ ਇਸੇ ਨੇ ਕਰੀ ਆ ਕੋਈ ਕਾਰਵਾਈ ਬੂ ਤਾਂ ਹੀ ਉਹ ਇੱਕਦਮ ਹੀ ਬਦਲ ਗਏ ਹੁਣ ਪਤਾ ਲੱਗਦਾ ਮੈਨੂੰ ਤਾਂ ਬੂ ਤਾਂ ਹੀ ਮੈਨੂੰ ਲੱਗਦਾ ਇਹਨੇ ਤਾਂ ਕਰਾਇਆ ਟੂਣਾ ਟੱਪਾ ਕੋਈ ਇਹਦੇ ਜਵਾਕਾਂ ਤੋਂ ਪਹਿਲਾਂ ਮੇਰੇ ਜਵਾਕ ਮੈਨੂੰ ਛੱਡ ਗਏ ਜਮਾਂ ਪੱਕਾ ਹੀ ਗੱਲ ਹੈ ਮੈਨੂੰ ਤਾਂ ਐਂ ਲੱਗਦਾ ਬੱਪੀਆਂ ਨੇ ਦੱਸਿਆ ਕਿ ਬਾਬਾ ਆਇਆ ਨਵਾਂ ਮੈਂ ਤਾਂ ਉਹਦੇ ਕੋਲੇ ਜਾਂਦੀ ਹਾਂ ਅੱਜ ਤਾਂ ਜਮੀ ਜਾਂਦੀ ਹਾਂ ਮੈਂ ਤਾਂ ਬੂ ਮੈਂ ਮਰ ਜਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹੋ ਜਿਹਾ ਕੁਛ ਵੀ ਬਣ ਜੂਗਾ ਕਦੇ ਅੱਛਾ ਅੱਛਾ ਤੇਰੀ ਦਰਾਣੀ ਤੇਰੇ 'ਤੇ ਟੂਣੇ ਟੱਪਣੇ ਕਰਦੀ ਹੈ ਤਾਂ ਹੀ ਤੇਰਾ ਮੁੰਡਾ ਅਤੇ ਨੂੰਹ ਸ਼ਹਿਰ ਰਹਿਣ ਲੱਗ ਗਏ ਹਾਂ ਬਾਬਾ ਜੀ ਕਰਦੀ ਹੈ ਪੱਕਾ ਕਰਦੀ ਹੈ ਉਹ ਚੱਲ ਕੋਈ ਨਾ ਉਹਦੇ ਟੂਣਿਆਂ ਦਾ ਮੂੰਹ ਮੋੜ ਦਿਆਂਗੇ ਆਪਾਂ ਪਰਵਾਹ ਨਾ ਕਰੋ ਤੁਸੀਂ ਇਸ ਗੱਲ ਦੀ
मुड़ जूगा बाबा जी मूँह मोड़ देंगे साढ़े सारा कुछ सारे होंगे असं की नहीं कर सकते बाबा पतंगड़ दास होंगे साढ़े च आ लै मैं लैचियाँ दिना तेन जाके बेड़े च खंडिया दी ठीक है बाबा जी हाँ बाबा जी ये तो मैं खंडिया दूंगी पर थोड़े हिसाब नाल यही करती है मैनू शक जाए उते पर मैनू पक्का तो नहीं पता ये तो मैं दुध दुध पानी का पानी हूँ कर दिना ना दसो ओदा ना तो बाबा जी ओदा प्यारो है प्यारो बहारो नतारो पधारो प्यारो बहारो नतारो पधारो प्यारो बहारो नतारो पधारो ले सामी है ये उसे दा कम है बस बाबा जी होई ना उही गल मैनू तो पहले ही पता थी बाबा जी भी यही कर दी है जा कुछ नहीं मेरे जवाब कितने मैनू छड़न वाले सी बस तुसी आ लैची वाला कम कर दियो बाकी परवाह ना मन्नो किसी गल दी बाबा जी जवाक हैं शहर चो किवें आउणगे पिंड चो आ जाणगे बस पुठे तवे की कालस का बड़ा सारा टिक्का लाने मत्थे च रोज उन्हों का बस दिमाग थोड़ा थोड़ा बदलता जाऊ आ जाएंगे वापस ये मेरे को रोज ही केस आते ने जे की सेवा करा बाबा जी माता जी 2100 रुपये मत्था टेक दो बाबे 2100 रुपया बद नहीं है ना माता थोड़े काम भी तीन हो गए एक तो तेरा मुंडा शहरों पिंड लिया दूजा तेरी दराणी का पट्ठा बिठाना तीजा मुंडे का मुंह मोड़ना देख तीन कम हो गए वैसे तो 3100 रुपया बनता है चल 2100 रुपये मत्था टेक दे मेरे को रुपये सारा 1500 है जे मैनू पहला पता होंगे मैं बैंक चो कढ़ा लिया चल कोई नहीं माता 1500 टेक ना ना बाबे नहीं हथ लाते बाहर चल मेरे को किराए जोगे तो है 20-30 रुपये जेडे रह गए मैं बाकी दे फेर दे जू कोई ना माता फेर दे रहेंगे कोई गल नहीं लै माता हूँ उच्ची आवाज कह दे जय बाबा पतंगड़दास जय बाबा पतंगड़दास दवाई लैन गई हुई है कितने आ भी ना जा भी कुड़े है लै जी किवें खड़ियां पईआं ने वेड़े च है ये भी काला टिक्का लाई फिरदी है काला टिक्का तो जस्सा बाबा दसदा हुंदा है मुंह मर जा है कुड़ी ये भी काला टिक्का लाई फिरदी है काला टिक्का तो जस्सा बाबा दसदा हुंदा है लै देख लै मैनू ऐ लगता है ये जस्से बाबे कोले जांदी होनी लैचियां तो जस्सा बाबे ही दिंदा हुंदा है इहने उत्थों करा के मेरे वेड़े च डेगियां ने हुण मैनू पक्का पता लग गया इसे नहीं लैचियां खड़ाइयां ने भाई ये लैचियां खड़ियाने वाला कम भी इसे ही है नहीं मेरे बेड़े च लैचियां तू खड़ाई मैं सारा पता लग गया तू जस्से बाबे लवे गई होवेगी मेरा नुकसान कराने काला टिक्का भी जस्सा बाबे ही दसदा हुंदा नहीं तेरे केड़ा काला टिक्का नहीं लग्या तू भी तो मेरे बेड़े च लैचियां खड़ाइयां सी पहल तो तू ही करी है पहल तो मैं ही करी सी वह कहना ना भी तेरी जठानी ने तेरे ते कुछ कराया है भी तेरे नूह पुत ता ही तेनू छड़ के भागे लै है मर जाना मैनू कहना तेरी दराणी तेरे ते टूने टप्पे कराउंदी फिरदी है लै दस है कंजर किसे थां दा ਆਪਾਂ ਨੂੰ ਦੋਨਾਂ ਨੂੰ ਲੜਾਈ ਜਾਂਦਾ ਭੈਣੇ ਮੈਥੋਂ ਤਾਂ 2100 ਰੁਪਈਆ ਵੀ ਲੈ ਗਿਆ ਤੂੰ ਮੈਂ ਮਰ ਜਾ 2100 ਹੀ ਮੈਥੋਂ ਮੰਗਦਾ ਸੀ ਕੰਜਰ ਇਹ ਤਾਂ ਆਪਣੇ ਤੋਂ ਪੈਸੇ ਲੈ ਕੇ ਆਪਾਂ ਨੂੰ ਹੀ ਲੜਾਈ ਜਾਂਦਾ ਮੈਂ ਤਾਂ ਭੈਣੇ 1500 ਦੇ ਤਾਂ 2100 ਮੰਗਦਾ ਸੀ ਚੱਲ ਨੀ ਇਹਨੂੰ ਬੜਾਈ ਹੈ ਬੰਦਾ ਆਪਾਂ ਨੇ ਆਪਸ ਵਿੱਚ ਕਿਉਂ ਲੜਨਾ ਦੋਨੇ ਭੈਣਾਂ ਨੇ ਲੈ ਦੇਖ ਲੈ ਲਾ ਤੇ ਕਾਲੇ ਟਿੱਕੇ ਪਹਿਲਾਂ ਤਾਂ ਚੱਲ ਆਪਾਂ ਦੋਏ ਭੈਣਾਂ ਮੂੰਹ ਧੋਈਏ ਆਪਾਂ ਉਹਨੂੰ ਐਂ ਪੁੱਛਦੇ ਵੀ ਤੂੰ ਸਾਨੂੰ ਗਮਰਾਹ ਕਰਦਾ ਹੈ ਸਾਨੂੰ ਲੜਾਉਣਾ ਹੈ ਆਪਾਂ ਨੇ ਕਾਹਦੇ ਵਾਸਤੇ ਲੜਨਾ ਚੱਲ ਨੀ ਉੱਥੇ ਚੜ ਗਏ ਫੈਂਟਾ ਫੈਂਟਾ ਤਾਂ ਚਾੜਾਂਗੇ ਕੰਜਰ ਨਾ ਹੋਵੇ ਕਿਸੇ ਥਾਂ ਦਾ ਲੈ ਜਾਣਾ ਆ ਜਾ ਭਾਣੇ ਮੂੰਹ ਧੋ ਲੈ ਟੂਟੀ ਤੇ ਚੱਲਦੇ ਆ ਫਿਰ ਨਹੀਂ ਗੱਲ ਸੁਣ ਪਿਆਰੋ ਹਜੇ ਆਪਾਂ ਦੱਸਣਾ ਨਹੀਂ ਹੈਗਾ ਵੀ ਆਪਾਂ ਦਰਾਣੀ ਜਠਾਣੀ ਆ ਚੰਗਾ ਭੈਣੇ ਬਾਹਰ ਖੜਕਦੇ ਵਿਆਹ ਕਰ ਜਾ ਜਾ ਸੰਗਤਾਂ ਆਉਂਦੀਆਂ ਨੇ ਬਹਿ ਜਾ ਕਰ ਅੰਦਰ ਜਾ ਕੇ ਆ ਗਈ ਹਾਂ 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 ਛੇਤੀ ਬਾਹਰ ਖੋਲਦੇ ਛੇਤੀ ਬਾਕੀ ਜਾ ਦੋਨੇ ਕੁੜੀਆਂ ਇਕੱਠੀਆਂ ਤੁਰੀ ਆਉਂਦੀਆਂ ਨੇ ਹੈ ਜੀ ਕੁੜਾ ਬਾਬਾ ਜੀ ਕਰੇ ਹਾਂਜੀ ਮਾਤਾ ਕਰੀ ਨੇ ਆ ਕੁੜੀ ਮੈਂ ਵੱਡਿਆ ਤੇ ਮਿਲ ਗਈ ਕਹਿੰਦੀ ਮੈਂ ਵੀ ਬਾਬਾ ਨੇ ਜਾ ਅੱਛਾ ਅੱਛਾ जय बाबा जी कोई नहीं मैं फड़ा दी माता खड़ो तुम इतना
मैं अड्डे से खड़ी सी बाबा जी बस तो उतरी सी ये बेचारी बुढ़िया कहनी मैं भी बाबे जी को जाने मैं आख्या चल मैं भी उत्थी चल दी। अच्छा अच्छा चलो चंगा हो गया। बाबा जी अपने टूने ने काम जहा नहीं करया हैगा मेरी जठानी का कख भी नहीं बिगड़िया। हजे टाइम कितना होया बीबा जठानी तेरी दी तो बना देंगे रेल तुम ए करो बच्चा तुम बहर बैठो कले कले टेंट कर दिया बाबा पतंगड़दास बच्चा बने बाबे पतंगड़दास का कंजर किसी थां का असि दराणी जठानी हाँ एक दूजे तो तागे तबीत तू ही कराई जाने दराणी जठानी मैं समझे नहीं तेनू मैं समझाऊंगी कुत्ता किसे थां दा ठग यही है मेरी जठानी जेडी नू कहंदा सी तेरे ते कुछ कराएगा ये मेरी दराणी है जिनू कहंदा सी भी इहने कुछ कराया है तैं सानू बुद्धू बना रखे ये तो सानू बाबा पता लग गया तवे दी कारस तो ये भी मत्थे च लगी हुई मेरे भी मत्थे च लगी हुई वो थोड़ी भैन नू मैं मेरा ये तो कोई कसूर नहीं हैगा तुम तो एक दूजे बारे आप ही कही हैं ये कहती मेरी जठानी ने कुछ कराया तुम कह मैं दराणी ने कुछ कराता मैनू बिच ना लो तुम मेरा कोई कसूर नहीं चो ना तैनू क्यों ना बिच लाओ कंजर किसे थां दा ओ तो बड़ा मंत्र पढ़ पढ़ के दादा सी भी तेरी जठानी ने तेरे तो कुछ कराया नहीं मैनू भी यही कुछ दसदा सी ठग देख दी की है फिर जुत्ती ला बनाई है पतंगड़दास जुत्तियां तो बाहर लातियां चक नहीं साधन गई उरा बुला मैनू हां नहीं फट गया सुनो भारती की है हुण चल गए हजे कहते दौरा पैंदा साथ दे किते आना जान मुड़के बागियां हां बागियां हजे बाहर नहीं टपियां आना जान किते पैसे मोड़ूगा नहीं है केड़े मोड़ूगा है टा मैं खा गया होना होर होना कंजर किसे थां दा बागियां हो हां लागियां बाहर किते वापस ना आ जान मेरे डर लग जांदा थां दे मेनू बालियां मारिया मेरे तो मोटी मोटा कुटता लत्तां भन्नतियां चल कोई मेरी गल सुन हाए इत्थे ना थरा हाए पता नहीं की लोहे दियां चप्पलां मारियां ने उन्होंने लाशां पातियां मेरे तो हाए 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 लाशां तो पैनी ही दियां हरेक नूं दस देना पुठे तवे दी कालता टिक्का ला ला टिक्के ने मरवाता तेनू मैं तो ऐ कहनी आ की लेना बाबे वाले कम्मा तो चुप करके बाही कर लग जा ते तो बाबे वाला कम नहीं होना आन जान बाबा तू तो मैं तो आप यही सोचता यार मैं कहना समान चक के चली आपके घर नू ताही तो मैं कहनी आ ऐ नहीं पता ये संगत किन्नी इकट्ठिया होके अपने आ जाना किन्ने के छित्र भरावन लग जाना छेती निकलिए आप इत्थों हाँ हाँ चलीए यार मैं तो तेरे पिरथी बाबे ते गुस्सा चढ़ी जांदा साला ठग कहना कि जेड़ा काम पहला दिमाग च आ गया उही चल पू थोड़ा छेत्र पवा के धरती मेरे साले ने बे तू चुप कर इत्थों छेती निकलिए तुर पा तू होर ना कोई इत्थे आ जा रत्तवां तोड़ दू अपनी ते बचत रह गई माड़ी मोटी मैं तो जस्से दे गुस्सा चढ़ी जांदा दो दिन तो दिहाड़ी मिली वह भी मैं लगता कुदरती मिल गई हूँ तो कई दिन आता ना पहला ना वही बुरा हाल हो गया यह हालत ना वो को जाने तो पहला भी नहीं होया कद बस गला बात वाली आ बाबा पतंगड़दास बात का बतंगड़ बनाने वाला कोई ना पुत जस्से 500 रुपया भी लै गया तू चढ़ी मेरे डिके कोई ना लऊं तेरे झगे का मेचा। हाँ जी सत श्री अकाल सलाम अदाब नमस्कार तुसी जुड़े हो पेंडू विरसा दे नाल हुण वारी है तुहाडी जानी कमेंट करन वालिआं दी चहल फैमिली मोहाली नीरा ग्रोवर मोगा जसविंदर कौर बठिंडा गुरजीत कलेर ढुड्डी के हरप्रीत कौर कैलीफोर्निया आशु शर्मा मोगा सुरजीत कुमार संघे जगीर बलजिंदर कौर पटियाला एम खान राणी के रमनदीप कौर संदोहा निहाल सिद्धू राजू भिखी हरबंस कौर इटली सतवीर ढिलो सरदूल सिंह बैंक मैनेजर भिखे वाली गुरदासपुर हरजोत कौर महतपुर बहुत बहुत धन्यवाद सानू एप्रीशिएट करने लिए दब के शेयर कर दिया करो भाई जी रिश्तेदार तो अपनी वीडियो भजा दिया करो गर्द कढ़ दिया करो गर्द शुक्रिया जी पेंडू विरसे नू प्यार सत्कार देने दे लई।